केड़ी केड़ी शै मैं दसा जो नहीं भुलदी मैनू, केड़ी केड़ी शै मैं दसा जो नहीं भुलदी मैनू, पिंड दी शाम सुहानी चन्न दी लो नहीं भुलदी मैनू, बेशक पिंड दी एक एक आवाज़ नू भुल जावा पर आवाज़ पैण तो पिछों कहनी हो नहीं भुलदी मैनू, पिंड दे उस मदरसे अंदर टाटा उत्ते बह के रल के पढ़दे सी जो एक ते दो नहीं भुलनी मैनू, पीठी ला के देसी घ्यो विच माँ दे हाथ दी पक्की, पीठी ला के देसी घ्यो विच माँ दे हाथ दी पक्की, लुस लुस करदी रोटी दी खुशबू नहीं भुलनी मैनू, लुस लुस करदी रोटी दी खुशबू नहीं भुलनी मैनू। बिल्कुल जी, आ लाइना नाल मेरे मूँह दे विच भी पानी आ गया। वाकई पिंड दीआं चीज़ां असीं नहीं भुल सकते, खास तौर पर जदों कोई किसी नूं आवाज़ मारदा सीगा ते इहदे जिक्र जिहड़ा लाइना दे विच हैगा कि पिछों कहिंदे हो ओ कदों फलाणा जां हो, हाँ जी हूँ जी दरवाज़ कट हुंदे हो दस कि हो भी कहिंदे याद आ, हजे तक उदां हो सकदा पिंड दे लोकां दी आवाज़ मैं भुल जावां ते पर हो जिहड़ी है उह नहीं भुलदी, ते लुस लुस करदी माँ दी पक्की दी रोटी जिहड़ी है, रोटी दी खुशबू जिहड़ी है उह नहीं भुलदी, सानूं सारा नहीं भुल सकदी। टाटा दा माहौल भी तुहानूं पता ही है, टाटा दे उपर बैठ के स्कूल जिहड़ा उह हुंदा सीगा तुरदा फिरदा स्कूल कह सकदे आ, जे इधरले पासे सूरज गया छां दूजे पासे गई है टाट खिच के उधरले पासे कर लैने, तो जे दूजे पासे सूरज होए तां दूजे पासे खिच के टाट उधर कर लैने, तां उह स्कूल भी हुंदे सी जिहड़े साडे चेतियां दे विच हैगे अजे भी। इह लाइनां ने जी इरशाद संधू साहब दीआं, इन्हां लाइनां नाल मैं हाजर हाँ जगतार सिंह जग्गी। सब तो पहलां जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सत श्री अकाल, नमस्कार, अदाब, सलाम, हैलो हाय ते नाल दी नाल बहुत बहुत निघा स्वागत जी अज्ज दे इस लाइव शो दे विच। लाइव शो दे विच आखिरी हैगा हुंदा वीक दा, ते पर जिवें मैं हमेशा गल करदा हुन्ना ते कई वारी वीकेंड ते असीं इदू वी ज़्यादा बिजी होईदा, जिवें कल नूं गल करिए ते कल सैन होजे गुरुद्वारे परसों जिहड़े नगर कीर्तन ने, ते कल नूं 31 रागां दा कीर्तन जिहड़ा कल नूं होणा वो असीं कवर करके वो भी साडे दर्शकां नूं दिखावांगे जरूर। परसों का नगर कीर्तन है उत्थे भी सारी दिहाड़ी लग जानी आ, ते कल नूं एक स्टॉकटन गुरु घर दे विच, स्टॉकटन गुरु घर दे विच पहलां पिछे जे गुरु घर दे बाहर गोली चली सी, कुछ लोगों ने यह कहा कि गुरु घर दे अंदर गोली चली है, गुरु घर दे बाहर गोली चली सी, वो बंदा फड़ लिया और वो केस चलूगा, सज़ा पूरी होने तो बाद वो डिपोर्ट किया जाऊगा सीधा, पुलिस ने यह कहता इत्थे नहीं रहेगा। इंडिया के उहदे पिछोकड़ की गल करिए ते इंडिया दे विच उहदे नां दा गैंगस्टर ग्रुप जिहड़ा वो कम करदा ते आप वो इधर है, पवित्र प्रीत मुंडे दा नां ते पवित्र गैंग ग्रुप शायद जानदे होण साडे दर्शक, 2015 दे विच उदू बाद काफ़ी सरगर्म रहा, ते इन्हां दे खिलाफ़ भी जिहड़ा इस मुंडे दे खिलाफ़ भी रैड कॉर्नर जारी होया होया पुलिस वल्लों फड़न वास्ते। सो इदां साडे हुण रिपोर्ट हो जाएगा ते उधरली पुलिस फिर छड्डेगी इस तो है थोड़ी, इधरली पुलिस कोल भी उहनां दी पहुँच गई है इंडिया वालियां सारियां पिछलियां वीडियो, तो उधरली पुलिस को भी यह खबर पहुँच गई है ये। सो उस स्टॉकटन गुरु घर के बाहर हुई सी लड़ाई, मैं मैनू गल विचों वैसे चेते आ गई, बहुत सारे लोग पुछते सके तो मैं गल की नहीं सी। तो स्टॉकटन गुरु घर के समय समय से बहुत सारे प्रोग्राम होंदे रहिंदे, साडे दर्शक भली भांत जानते हैं गदरी बाबे का इतिहासक गुरु घर हैगा, अमेरिका का पहला गुरु घर कहा जाता, तो उत्थे पिछले हफ्ते जिदन यह गोलीकांड होया उदन वेट लिफ्टिंग के मुकाबले चलते सी, तो कल नूं उत्थे गत्के के मुकाबले ने, तो सैनोजे की कवर करके तो फिर गत्के के मुकाबले कवर करके वो भी साडे दर्शकों घर बैठे घर बैठिया दिखावे जरूर, तो परसों नगर कीर्तन जिहड़ा वह लाइव दिखावे। तो प्रोग्राम नूं अगे तोरन तो पहला मैं पूरी दुनिया में बैठी साडे साध संगत पंजाबी कह लो सिख संगत कह लो बहुत बहुत वधाई देनी चाहुंदा जी। अज्ज धन धन पहले पातशाह श्री गुरु नानक देव जी के विआह पुरब दीआं जिहड़ियां रौनकां देखियां होणगीआं साडे दर्शकों ने पंजाब दे विच इंडिया दे विच बहुत वड्डे पद्धर ते चा मुलार जिहड़ा सीगा वो देखण दे विच आया, बहुत सारे लोगों ने तो कार्ड जिवें विआह दे हुंदे सी पहलां लख खुशियां पातशाहियां जे सतगुर नदर करे ते उहदे ते सारी इनफॉर्मेशन जिहड़ी इह हैगी आ उह पा के भी सोशल मीडिया ते पाए आ। चलो जी, बहुत बहुत परमात्मा सारी संगत नूं चढ़दी कला च रखे। हुण आपां गल करदे आं, वीडियो फोटो भी हैगियां थोड़ी जिहियां देखदे, इस सैगमेंट तो शुरू हो गया ठीक है, तो गल्लां बातां पंजाब दीआं काफ़ी सुख नाल, रौनक मेला बड़ा पंजाब दे विच चली जांदा, तो सो वो गल अज भी करनी बनती आ। एक दिल नूं दुख देण वाली खबर जिहड़ी जिहनूं कि जिहदे नाल पूरी दुनिया च बैठे पंजाबियां दे दिल दुखे होणगे, चाहे वह
हिंदुस्तानियों के दिल दुखे होंगे, मैं समझदा चाहे पाकिस्तान के लोग ने उन्होंने भी दिल दुखे होंगे कि सुप्रीम कोर्ट ने एक जिहड़ा फैसला सुनाया, पंजाब सरकार ने रिट पाई सी कि सरदार भगत सिंह नूं शहीद का दर्जा दिता जाए, पर मंदभागी खबर यह है सुप्रीम कोर्ट ने यह कह के गल टालती किस हक नाल भगत सिंह नूं शहीद का दर्जा दिता जाए। तो जे हजे प्रूफ अजे भी चाहिए ने सुप्रीम कोर्ट नूं, किहड़े प्रूफ चाहिए ने, मेरी गल समझ तो बाहर है, क्यों नहीं शहीद भगत सिंह नूं, सरदार भगत सिंह नूं शहीद का दर्जा दिता जाता, ये गल समझ तो बाहर आ। सिद्धू मूसेवाले दे पिता जी नूं भी कहिंदे धमकी आई आ लारस बिश्नोई वालों, तो वह हुण कनेडा आए ने, इउं लगता सी भी शायद उधरों सिक्योरिटी की प्रॉब्लम करके, पर सिक्योरिटी नहीं, सिक्योरिटी की कोई प्रॉब्लम नहीं, पुलिस जांच लगी आ। उन्होंने यह कहना भी उन्होंने बेटे का इत्थे कारोबार हैगे ने कनेडा दे विच भी, तो वह समेटना आए ने उन्होंने करके आए ने, पर दूजी गल जे असी लारेंस बिश्नोई इन्हां दी धमकी धुमकी की गल करिए, तो गोल्डी बराड जिहड़ा हैगा इहदा हैड वो कनेडा ही रहिंदा, परमात्मा भली करे रख्या करे उन्होंने हर जगह जिथे भी वह जाण, तो पर ये जिहड़ा उन्होंने धमकी जरूर आई है, पर हुण इउं लगदा कि धमकी धुमकियां तक ही गल सीमित रहेगी, क्योंकि बहुत वड्डे पद्धर ते जिहड़ा इन्हां दे गैंगस्टर दे खिलाफ मुहिम जिहड़ी विढ़ी आ पुलिस ने, तो उस कामयाबी उन्होंने काफ़ी मिली आ। एक अद्धी गल होर कर लें, बड़ा तो समा है नहीं, एक होर गल जी करनी बनती है वो अकाली दल की करनी बनती आ। अकाली दल ने कहते जी नवा जिहड़ा हैगा ला करिया उन्होंने काम, माडल नवा पेश किया लोगों सामने, माडल जिवें पहला पंजाब सरकार ने दिल्ली वाला माडल पेश किया, दिल्ली वाला माडल करना है, तो अकाली दल ने लग्या भी भाई माडल मूडल बदल के शायद गल बन जाए। माडल दे विच जिहड़ियां गल्लां उन्होंने कहियां ने आपदे भाषण दे विच सुनियां होणगियां साडे दर्शकां नूं, गल्लां चंगियां ने, पर वो पंजाब वास्ते किन्नियां कु चंगियां ने यह नहीं कह सकते, पार्टी वास्ते जरूर चंगियां ने कि एक परिवार चों एक बंदा ही चोण लड़ेगा। हुण परिवार यह नहीं पता वो किहनूं मनदे ने, बादल परिवार एक अलग परिवार होएगा, मजीठिया परिवार एक अलग परिवार होएगा, मजीठिया के गांह इनलाज होए कोई जां उन्हां चों अलग परिवार होएगा, जां इह सारे परिवार नूं इक मन्निया जाऊगा, यह गल क्लीयर नहीं हुई कि बादल परिवार और मजीठिया परिवार एक मन्निया जाऊगा, पर मेरा ख्याल नहीं एक मन्निया जाऊगा, क्योंकि अलग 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 परिवार ने भाई, 2 मीटर लगे है तो अलग अलग परिवार हो गए, वो होर जगह रहिंदे होर जगह रहिंदे आ। नाल उह कहिंदे वी दो टर्म कोई लगातार प्रधान नहीं बन सकदा, जिवें अपने इधर हैगा ना कि दो राष्ट्रपति सिर्फ 2 टर्म बन सकता, 4 से 4 8 साल, उन्होंने भी कहते भाई 5 से 5 10 साल प्रधान कोई बनया रह सकता एक बारी, उदू बाद होर कोई प्रधान बनूगा, उदू बाद फिर ठीक है वह बन सकता। मतलब सीधे सीधे तौर पर जी गल ये है भी कुर्सी जी घर ही रखनी है, 10 साल आप प्रधानगी करे हूँ, तो 5 साल फिर कोई चेला चापटा ला देंगे, जिमें हूँ पिंडा दे सरपंचा दी गल चल दी कि सरपंचनी जी उन्होंने भाई काम करने पैणगे, तो हूँ तक तो यही सी नाम की सरपंचनी होंगी है जनानी, तो उन्होंने पता बेचारी कुछ हों नहीं, बहर अंदर कित जान नहीं होंगे, तो बहर अंदर कित मीटिंगा मूटिंगा जाना तो मुंडा जा पे घर वाला ही तकरीबन जाते हैं, वो भी सरकार ने बड़ी सख्ती कर दी है। गल इतना जुड़ गई भी गल वो चीज़ चाहिए है भी, या तो फिर जो प्रधान आना है 5 साल 10 साल बाद वो भाई वो चले चुले भी तो ही फायदा ना, कि सरपंचनिया वगू घर बैठना रोटी टोकी करना, तो फिर वह कोई फायदा नहीं। पर जिन्नियां भी उन्होंने गल्लां कहियां वो सिर्फ ये गल उहदे चों झलकदी है साफ भी वो गल्लां पार्टी दे विच किते ना किते रूह फूकण दी गल कीती गई है, पंजाब दे विच नहीं। पंजाब दे विच ओह की करनगे की नहीं करनगे जित वोटां जितण तों बाद इहदा कोई बाला जिक्र उन्होंने नहीं किया। इहदी काफ़ी चर्चा है कि नवां माडल जिहड़ा पेश कीता ते उह की कहूगा। आशू साहब जिहड़े ने भारत भूषण आशू, तो वह कहिंदे जी नवजोत सिद्धू साहब दे गवांढी ने जेल दे विच, पटियाला जेल दे विच गवांढी ने, तो नाल कंध कहिंदे सांझी है, जिवें आपां कह दईदा जी फलाने नाल तो मेरी कंध सांझी आ, फलाने नाल तो मेरी पिट्ठ लगदी है, जिहड़ा पिछे घर होवे ते आशू तो भारत भूषण आशू दी फिर जी इन्हां नाल हुण सिद्धू साहब नाल कंध सांझी तो हैगी आ, गवांढी तो हैगे ने, कोई बोल भी सांझा हुंदा कि नहीं हुंदा इहदे बारे कुछ नहीं पता, पर एक बार कंध सांझी इन्हां दी जरूर हो गई है।
एक होर साडे पंजाबियां दी खुशी दी खबर जिहड़ी आ सांझी कर लैंदे आ जी। कहिंदे वी रब जदों दिंदा छप्पर फाड़ के दिंदा, किस्मत जिहड़ी जदों दिंदा छप्पर फाड़ के दिंदा ते जदों खोहदा भाई थप्पड़ मार के खोह भी लैंदा है, इह उहदी मर्जी आ। पर किहनूं कदों की मिल जाणा इह कुछ नहीं पता। एक कनेडा दी खबर हैगी आ, प्रितपाल सिंह चाहल ने उत्थे एडमिंटन दे विच, वो भाई लाठी लूटी पाउण दे शौकीन सीगे, जिवें मैं परसों चौदह खबर पढ़ी सीगी कि तो गर्लफ्रेंड बॉयफ्रेंड दी लाठी निकली तो गर्लफ्रेंड लैके भज गई लाठी टिकट कली। पर यह प्रितपाल साहब की भी लाठी लगी है बड़ी वड्डी, पंजाबी हुण तक की सब तो वध लाठी जी किसी लगी मेरे ख्याल ये पंजाबी होणगे, 17 मिलियन की, 17 मिलियन 1,70,00,000 मेरे ख्याल बन जाता, 17 मिलियन डॉलर, नॉट रुपया, कैनेडियन डॉलर जिहड़ा इन्नी उन्होंने लॉटरी निकली आ। सो भाई वधाइया दिंदे आ, ते नाल नाल इह वी बेनती करदे आ वी भाई कोई चंगा कम जिहड़ा करना बनदा कोई वह जरूर कर लिओ। बाकी पैसे तो लत वैसे ही पंजाबियों कोले बथेरा, पर फिर भी मैं हिसाब लाया भी लॉटरी जिहड़े बंदे ने बहुत सारे जरूर पाउंदे आ, बहुत लॉटरी पा के तो शौक आ कईआं नूं लॉटरी पाउंदा, तो कईआं दी फिर निकल भी आउंदी आ लॉटरी। चलो तुहाडी भी सब दी रब करे लॉटरी निकले जी किसे ना किसे तरीके, जरूरी नहीं कल्ली पैसे लॉटरी हुंदी आ, कामकार की भी लॉटरी हुंदी आ, कोई बच्चा परिवार च वाधा हुंदा वह भी लॉटरी हुंदी आ, कोई भी परमात्मा का शुक्र करना चाहिए। सो हर तरह की लॉटरी सब दी लगे साडे दर्शकां दी। ते ब्रेक एक लैने, ब्रेक तो बाद फिर दो कु फोटोआं दीआं नहीं ते वो दिखा के ते जे आपां कालां वी नाल नाल वी लैणियां शुरू कर सकदे आ। ते विशा विशे वैसे मैं एक तां लिआया सीगा कि सरपंची दी पुरानी पिंडां दी गल कर लईए, पर दूजी मैं ये फिर सोचदा कि अज पोलीटिकली भी गल करते रही, तो गल तो इन्हें सुखबीर बादल साहब की कर सकते हैं भी ये पार्टी को किन्ना कु फर्क पेगा किन्ना कु नहीं पेगा। बाकी चलो ब्रेक तो बाद देखते हैं, ब्रेक के विच कोई ना कोई माइंड च गल होर आ जाती है तो कोई विषय फिर आप रख लाँगे, फिलहाल ब्रेक लेने देखते रहो जस पंजाब। हाजरा जी, ब्रेक तो बाद एक बार फिर तो मैं फोटो दिखाने तो पहला मैं गल होर एक चेते आ गई, वही सच्ची गल आ लॉटरी संबंधित ही आ, लॉटरी लग जाए बड़ी चंगी गल है, सच्ची गल आ। फ्रिज नो दी काफ़ी पुरानी गल है, कुछ दो जिहड़े फ्रिज वाले दोस्त मित्र ने हो सकता उन्होंने पता भी होवे, काफ़ी पुरानी गल है जी। किसी ने लॉटरी दी पाई टिकट, टिकट लॉटरी जदों पाई तो जदों कि नंबर नंबर पढ़िया जां आया तो लॉटरी लग गई, लॉटरी लग गई, सारे रिश्तेदार इकट्ठे कर ले, कोई बे एरिए रेंदे सी कितें रेंदे सीगे चाचे ताए भैन भरा जिन्ने भी सीगे कि भाई लॉटरी लग गई आ। तो सवेरे वो आ गए, सवेर तो फिर बैठक चलिया, फिर वंड वटैया भी कर लिया भी इन्ने मिलियन की लॉटरी आ तो इन्ने उन्होंने देने, तो 2 लाख उन्होंने देना, 3 लाख उन्होंने देना, तो बिचों एक अद्धा अड़ भी पिया, लड़ाई भी हो पी मैं नहीं इन्ने घट लेने। करते कराते वड्डा बजुर्ग से जोड़ा उन्हें सारे की सैटल कराती भी चलो रात में हो रोटी रूटी खा के पवो आराम ना, तो सवेरे आप पैसे लैन जाना। पैसे लैन गए लॉटरी, जो दफ्तर पहुँचे माड़ी किस्मत को एक नंबर का लॉटरी दे फर्क सीगा, तो लॉटरी जो फर्क सीगा तो वह कहें भी भाई तुहाडी तां लॉटरी निकली नहीं, तो उदू बाद की हाल होया होगा की नहीं होया होगा, दो तीन तीन दिन काम छड के कई तो बैठे रहे। चलो भाई जे किसी की लॉटरी निकले तो नंबर नंबर पहले जरूर चैक कर लिया करो रौला पाउण तो पहला, तो फिर कि नंबर नंबर का भी एक अद्धे अखर का वाधा घाटा हो जाता तो काम खराब हो जाता। सो चलो हुण आपां थोड़ा दो फोटो वाल चलते हैं। एक तिरंगा का झंडा किसी भी मुल्क का उसका बहुत सन्मान किया जाता है, बहुत सत्कार के नाल रखा जाता है, पर कई बार असं आप ही मजबूर कर दें, बेअदबी ही मैं कहूँगा मुल्क के झंडे की भी, तो उन्हूं की करना हुण पिछे जे जदों 15 अगस्त नूं झंडियां दे हर घर घर झंडा तो घर घर तिरंगा तो ये जे वो काम चलिया सीगा, मुल दफ्तरां नूं लाता सीगा कि मुल वेचो तुसीं 20-25 रुपये के झंडे तो सारिआं नूं फड़ाओ न्याणिआं नूं फड़ाओ, चलो चंगी गल है। पर उस तो बाद हाल की है, उस तो बाद उन्हूं करना की है, बकायदा ये चीज़ दसी सीगी उन्होंने पर किसी ने सुनी सानी है नहीं, तो फिर भी झंडियां का जिहड़ा हाल किया तुसीं आप ही देख लो। आ देखो जी हुण ये की कहांगे आपां इस तिरंगा मुहिम नूं कि आह हाल है, देख के दिल दुखदा है भी ये हाल जे करना सी भाई इहदी फिर लोड़ कोई नहीं सी, या फिर उन्होंने नाल नाल जिहड़ा कोई बंदा वेचदा तो उन को बेशक वापसी लै लेंदे गां फे वेचदे अगले 15 अगस्त नूं, पर आह काम जिहड़ा करना सी ये बहुत माड़ा बड़े दुख की गल जिहड़ी हैगी आ। अच्छा अज मैं जिवें हुण पहला शेयर पढ़िया तो मैं फिर उस तों बाद थोड़ा जिहा गेर मेरा भी पिंडां वाल नूं पै गया पुरानियां, मैं कहा यादां ताज़ियां करदे आ, एक याद ताज़ा कराने फोटो के जरिए
कि पिंडां दे विच काफ़ी देर पहला काफ़ी फेरियां वाले आउंदे हुंदे सी, उदों सब्जियां सुब्जियां वाले नहीं सी आउंदे हुंदे, उदों खाण पीण दा समान माड़ा मोटा हुंदा सीगा, एक भांडे कली करन वाले आउंदे हुंदे सीगे, एक मदारी तमाशा करन वाले आउंदे हुंदे सीगे, एक बिल्लियां वाले आउंदे हुंदे सीगे, शायद पता होवे साडे दर्शकों नूं बिल्ले मारन वाले, वो बिल्ले मार के लैके जांदे सी, करदे पता नहीं की सी, होर बड़ा कुछ हुंदा सी। ते एक आ चीज़ जिहड़ी हैगी आ जिहड़ी अज है नहीं, ये चीज़ जिहड़ी पिंडां दे विच आउंदी सी ते उदों की हाल हुंदा सी। साडे पिंड ते उह कहिंदा हुंदा सी, उहनूं वी उह कहिंदा खंड दे खड़ौने वाला आ गया। ते खंड दे खड़ौने कहिंदे हुंदे ब्लैडर दे विच देसी शराब पाई हुंदी सी, ब्लैडर नाल टंगे हुंदे सी साडे साइडां ते, ते हुक्का उह दिंदा सी खंड दे खड़ौने दा, उह वी सीगे आउंदे हुंदे पहलां आए सी। एक आ चीज़ जिहड़ी है ਇਹ ਸਾਡੇ ਦਰਸ਼ਕਾਂ ਨੇ ਕਿਹਨੇ ਕਿਹਨੇ ਖਾਧੀ ਹੋਏਗੀ ਕਿ ਇੱਕ ਸਾਈਕਲ ਦੇ ਅੱਗੇ ਹੈਂਡਲ ਦੇ ਉੱਪਰ ਇਦਾਂ ਬਣਾ ਕੇ ਖੰਡ ਦਾ ਉਹ ਟੰਗਿਆ ਹੁੰਦਾ ਸੀ ਬਚਪਨ ਦੀਆਂ ਜ਼ਿਆਦਾ, ਕੌਣ ਕੌਣ ਖਾਂਦਾ ਸੀ ਇਹ ਨਿੱਕੇ ਹੁੰਦਿਆਂ, ਅਤੇ ਇਹ ਕਿਹਨੂੰ ਗੱਟਾ ਕਹਿੰਦੇ ਹੁੰਦੇ ਸੀ, ਇਹ ਫਿਰ ਭਾਈ ਹੁੱਕਾ ਦਿੰਦਾ ਸੀ ਵੀ ਗੱਟਾ ਲੈਚੀਆਂ ਵਾਲਾ, ਅਤੇ ਫਿਰ ਇਹਨੂੰ ਇੱਕ ਤੀਲੇ ਦੇ ਉੱਪਰ ਇਸ ਤਰ੍ਹਾਂ ਅਲੱਗ ਅਲੱਗ ਤਰੀਕੇ ਨਾਲ ਸਜਾਇਆ ਜਾਂਦਾ ਸੀਗਾ, ਕਈ ਚਿੜੀ ਬਣਾਉਂਦੇ ਸੀ ਕਿਸੇ ਬੱਚੇ ਨੂੰ, ਕਿਸੇ ਨੂੰ ਕੁਛ ਬਣਾਉਂਦੇ ਸੀ, ਕਿਸੇ ਨੂੰ ਕੁਛ ਬਣਾਉਂਦੇ, ਪਰ ਇੱਕ ਵੱਖਰਾ ਨਜ਼ਾਰਾ ਇਹ ਜਿਹੜਾ ਹੁੰਦਾ ਸੀਗਾ, ਇਹਦੀ ਕੋਈ ਰੀਸ ਨਹੀਂ ਹੈਗੀ, ਕੋਈ ਰੀਸ ਨਹੀਂ ਹੈਗੀ ਇਹਦੀ। ਔਰ ਇਹ ਟਾਈਮ ਜਿਹੜਾ ਸੀ ਗੱਟਾ ਲੈਚੀਆਂ ਵਾਲਾ, ਹੋ ਸਕਦਾ ਕਿਸੇ ਕਿਸੇ ਇਲਾਕੇ ਦੇ ਵਿੱਚ ਇਹਨੂੰ ਅਲੱਗ ਅਲੱਗ ਕੁਛ ਕਹਿੰਦੇ ਹੋਣ, ਪਰ ਇਹ ਗੱਟਾ ਲੈਚੀਆਂ ਵਾਲਾ ਜਿਹੜਾ ਹੈਗਾ ਜ਼ਰੂਰ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਖਾਧਾ ਹੋਊਗਾ। ਅਤੇ ਜਿਹੜੇ ਅੱਜ ਦੇ ਜਵਾਕ ਨੇ ਉਹ ਜ਼ਰੂਰ ਪੁੱਛਦੇ ਪੁੱਛਣਗੇ ਵੀ ਭਾਈ ਇਹ ਹੁੰਦਾ ਕੀ ਸੀ, ਇਹਦਾ ਟੇਸਟ ਕਿੱਦਾਂ ਹੁੰਦਾ ਸੀ। ਲਾਚੀ ਪਾਈ ਹੁੰਦੀ ਸੀ ਖੰਡ ਦੇ ਵਿੱਚ, ਨਾਲ ਕਲਰ ਪਾਇਆ ਹੁੰਦਾ ਸੀ, ਅਤੇ ਇਹ ਫਲੈਕਸੀਬਲ ਹੁੰਦਾ ਸੀ, ਰਬੜ ਦੇ ਵਾਂਗੂ ਹੁੰਦਾ ਸੀ ਫਲੈਕਸੀਬਲ, ਜਿੱਧਰ ਨੂੰ ਮੋੜੋ ਉੱਧਰ ਨੂੰ ਮੁੜ ਜਾਂਦਾ ਹੁੰਦਾ ਸੀਗਾ। ਇਹ ਵੀ ਕਿਹਨਾਂ ਕਿਹਨਾਂ ਨੇ ਖਾਧਾ ਭਾਈ ਇਹ ਵੀ ਦੱਸ ਦਿਓ, ਇਹਦੇ ਬਾਰੇ ਵੀ ਗੱਲ ਕਰ ਸਕਦੇ ਹਾਂ। ਅੱਜ ਮੈਂ ਸੋਚਦਾ ਵੀ ਪਿੰਡਾਂ ਦੇ ਵਿੱਚ ਹੀ ਚੱਲਾਂਗੇ ਆਪਾਂ। ਇੱਕ ਹੋਰ ਪਿੰਡਾਂ ਦੀ ਯਾਦ ਜਿਹੜੀ ਤਾਜ਼ਾ ਤੁਹਾਨੂੰ ਕਰਾਉਂਦੇ ਹਾਂ, ਜਿਹੜੀ ਕਿ ਅੱਜ ਕੱਲ੍ਹ ਹੈ ਨਹੀਂ, ਇਹ ਸਮਾਂ 25-30 ਸਾਲ ਪਹਿਲਾਂ ਦੀ ਗੱਲ ਹੋਏਗੀ, 35 ਸਾਲ ਪਹਿਲਾਂ ਦੀ ਗੱਲ ਹੋਏਗੀ। ਪਿੰਡਾਂ ਦੇ ਵਿੱਚ ਇੱਕ ਵੱਖਰਾ ਮਾਹੌਲ ਹੁੰਦਾ ਸੀ, ਲਾਈਟ ਲੂਟ ਦਾ ਤਾਂ ਘੱਟ ਹੀ ਰਿਵਾਜ਼ ਹੁੰਦਾ ਸੀ, ਰੋਟੀ ਸਾਰਿਆਂ ਨੇ ਖਾਣੀ ਰਸੋਈ ਦੇ ਵਿੱਚ ਬਹਿ ਕੇ, ਗਰਮੀਆਂ ਨੂੰ ਕੱਚੀ ਲੱਸੀ ਪੀਣੀ, ਸਰਦੀਆਂ ਨੂੰ ਦੁੱਧ ਚਾਹ ਘਰ ਦਾ ਹੁੰਦਾ ਸੀ ਉਹ ਪੀਣਾ, ਅਤੇ ਪਰ ਉਦੋਂ ਬਾਅਦ ਸੌਣ ਦਾ ਜਿਹੜਾ ਤਰੀਕਾ ਹੁੰਦਾ ਸੀ ਉਹ ਇੱਕ ਵੱਖਰੀ ਫੋਟੋ ਸਾਨੂੰ ਕਿਸੇ ਨੇ ਭੇਜੀ ਆ, ਇਹ ਸਾਂਝੀ ਕਰ ਰਹੇ ਨੇ। ਇੱਦਾਂ ਮੰਜੇ ਜਿਹੜੇ ਆ ਡਾਹ ਲਏ ਜਾਂਦੇ ਸੀ ਗਲੀ ਦੇ ਵਿੱਚ ਵੀ, ਗਲੀ 'ਚ ਵੀ ਮੰਜੇ ਡਾਹ ਲਏ ਜਾਂਦੇ ਸੀ ਅਤੇ ਕੋਠਿਆਂ ਦੇ ਉੱਪਰ ਵੀ ਮੰਜੇ ਡਾਹ ਲਏ ਜਾਂਦੇ ਸੀ। ਔਰ ਫਿਰ ਉਦੋਂ ਬਾਅਦ ਇਹ ਫੋਟੋ ਮੈਨੂੰ ਲੱਗਦਾ ਪਾਕਿਸਤਾਨ ਦੀ ਹੈ, ਪਾਕਿਸਤਾਨ ਦੇ ਵਿੱਚ ਹਜੇ ਵੀ ਸ਼ਾਇਦ ਇੱਦਾਂ ਦਾ ਮਾਹੌਲ ਹੈਗਾ। ਅਤੇ ਉਸ ਤੋਂ ਬਾਅਦ ਜਦੋਂ ਪੱਖੇ ਆ ਗਏ ਆ ਤਾਂ ਫਿਰ ਕੀ ਹੁੰਦਾ ਸੀ, ਕੋਠੇ ਦੇ ਉੱਪਰ ਸਾਰੇ ਮੰਜੇ ਇੱਦਾਂ ਡਾਹ ਕੇ ਲਾਈਨ ਦੇ ਵਿੱਚ, ਅਤੇ ਪੱਖਾ ਇੱਕ ਇੱਧਰੋਂ ਲਾਉਂਦੇ ਸੀ ਫਰਾਟਾ ਪੱਖਾ, ਅਤੇ ਇੱਕ ਉੱਧਰੋਂ ਲਾਉਂਦੇ ਸੀ ਉਦਾਤੀ ਪੱਖਾ ਵੀ ਕਹਿੰਦੇ ਉਹਨੂੰ, ਬਹੁਤ ਤੇਜ਼ ਚੱਲਦਾ ਸੀਗਾ। ਅਤੇ ਉਹ ਪੱਖਾ ਜੇ ਸਾਡੇ ਦਰਸ਼ਕਾਂ ਨੂੰ ਯਾਦ ਹੋਊਗਾ ਤਾਂ ਉਹ ਹਿਲਦਾ ਹੁੰਦਾ ਸੀ ਇੱਦਾਂ, ਤਾਂ ਰਾਤ ਨੂੰ ਸੌਣਾ ਨੀਂਦ ਆਇਣੀ ਅਤੇ ਸਵੇਰੇ ਸਵੇਰੇ ਹਿਲਦਾ ਹਿਲਦਾ ਪੱਖਾ ਇੱਦਾਂ ਬਨੇਰੇ ਦੇ ਦੂਜੇ ਪਾਸੇ ਪਹੁੰਚ ਜਾਂਦੇ ਹਨ। ਉਹ ਵੀ ਇੱਕ ਵੱਖਰਾ ਨਜ਼ਾਰਾ ਹੁੰਦਾ ਸੀ ਪਿੰਡਾਂ ਦੇ ਵਿੱਚ। ਜਿਹੜੇ ਦਰਸ਼ਕਾਂ ਨੇ ਇਹ ਦੇਖੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਇਹ ਚੀਜ਼ ਕੀ ਹੁੰਦੀ ਸੀ। ਇੱਕ ਹੋਰ ਰਿਵਾਜ਼ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਵੀ ਅੱਜ ਕੱਲ੍ਹ ਘੱਟ ਆ ਥੋੜ੍ਹਾ ਜਿਹਾ। ਪਹਿਲਾਂ ਬੜਾ ਰਿਵਾਜ਼ ਹੁੰਦਾ ਸੀ ਕਿਤੇ ਸੇਵਾ ਕਰਨੀ, ਪੈਸੇ ਪੂਸੇ ਦੇਣੇ ਤਾਂ ਉਹ ਕਿਤੇ ਧਾਰਮਿਕ ਸਥਾਨ 'ਤੇ ਕਰਦੇ ਹੁੰਦੇ ਸੀ, ਅਤੇ ਟਾਇਲ ਲੱਗ ਜਾਂਦੀ ਹੁੰਦੀ ਸੀ, ਸੇਵਾ ਕਰਾਈ ਆਪਣੀ ਮਾਤਾ ਦੇ ਯਾਦ ਦੇ ਵਿੱਚ, ਇਹ ਕਰਾਇਆ ਆਪਣੇ ਪਿਤਾ ਦੀ ਯਾਦ ਦੇ ਵਿੱਚ, ਆਹ ਕਰਾਇਆ ਇੱਦਾਂ, ਇਹ ਹੁੰਦਾ ਸੀ। ਬਹੁਤ ਸਾਰੇ ਪਿੰਡਾਂ 'ਚ ਪਿੰਡ ਦਾ ਗੇਟ ਬਣਾਉਂਦੇ ਸੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਰ ਕੋਈ ਚੀਜ਼ ਕਰਕੇ ਜਿੱਦਾਂ ਗੁਰੂ ਘਰ 'ਚ ਦੇ ਕੇ ਜਾਂ ਧਾਰਮਿਕ ਸਥਾਨ 'ਤੇ ਦੇ ਕੇ ਉਹਦੇ 'ਤੇ ਆਪਣਾ ਲਿਖ ਦਿੰਦਾ ਹੁੰਦਾ ਸੀ, ਸੇਵਾ ਕਰਾਈ ਫਲਾਨਾ ਸਿੰਘ। ਪਰ ਇੱਕ ਇਹ ਭਾਈ ਸਾਹਿਬ ਨੇ ਕਿਸੇ ਨੇ ਸੇਵਾ ਕਰਾਈ ਆ, ਇਹ ਤੁਸੀਂ ਫੋਟੋ ਦੇਖ ਲਓ, ਇਹ ਸੇਵਾ ਕਰੀਏ ਜੀ ਗੁਰਨਾਮ ਸਿੰਘ, ਇਹ ਤਾਂ ਕਿਸੇ ਨੇ ਕੈਪਸ਼ਨ ਲਿਖਿਆ ਥੱਲੇ ਹੈਗਾ, ਸਰਦਾਰ ਗੁਰਨਾਮ ਸਿੰਘ ਨੇ 200 ਰੁਪਈਏ ਆਪਣੇ ਪੋਤੇ ਦੇ ਨਾਮ 'ਤੇ ਪੱਖੇ ਵਾਸਤੇ ਦਿੱਤੇ, ਬਾਕੀ ਸੇਵਾ ਸੰਗਤ ਨੇ ਜਿਹੜੀ ਆ ਉਹ ਕਰਾਈ ਬਾਕੀ ਸੰਗਤ ਨੇ। ਅਤੇ ਕਿਸੇ ਨੇ ਫਿਰ ਕੈਪਸ਼ਨ ਲਿਖਿਆ ਵੀ ਭਾਈ ਜੇ ਗੁਰਨਾਮ ਸਿੰਘ ਪੱਖੇ 200 ਰੁਪਈਆ ਨਾ ਪਾਉਂਦਾ ਤਾਂ ਸੰਗਤ ਨੇ ਗਰਮੀ 'ਚ ਬੁੜਬੁੜ ਕੇ ਡਿੱਗਣਾ ਹੈ। ਸੋ ਇੱਦਾਂ ਦਾ ਵੀ ਬੜਾ ਰਿਵਾਜ਼ ਹੁੰਦਾ ਸੀ ਅਕਸਰ ਗੁਰੂ ਘਰਾਂ ਦੇ ਵਿੱਚ, ਜਦੋਂ ਪੱਖੇ ਹੁੰਦੇ ਸੀ ਦੇਖਦੇ ਸੀਗੇ ਤਾਂ ਉਹਦੇ 'ਚ ਦਿਸਦਾ ਹੁੰਦਾ ਸੀ ਸਾਨੂੰ ਕਿ ਇਹਦੇ ਵਿੱਚ ਆਹ ਚੀਜ਼ ਜਿਹੜੀ ਹੈਗੀ ਆ ਇੱਦਾਂ ਲਿਖਿਆ ਹੁੰਦਾ ਸੀ। ਅਕਸਰ ਸੇਵਾ ਕਰਾਈ, ਕਿਸੇ ਨੇ ਕਿੱਦਾਂ ਕਰਾਈ, ਉਹ ਇੱਕ ਚਲੋ ਅਲੱਗ ਸੇਵਾ ਭਾਵਨਾ ਸੀਗੀ। ਅਤੇ ਅੱਜ ਕੱਲ੍ਹ ਮੈਂ ਦੇਖਿਆ ਵੀ ਅੱਜ ਕੱਲ੍ਹ ਇਸ ਤਰ੍ਹਾਂ ਦਾ ਕੋਈ ਬਾਹਲਾ ਜ਼ਿਆਦਾ ਨਹੀਂ ਹੈ, ਹੈਗਾ ਹਜੇ ਵੀ ਹੈ, ਬਹੁਤ ਸਾਰੇ ਲੋਕ ਆਪਣਾ ਨਾਮ ਬੁਲਾਉਣਾ ਚਾਹੁੰਦੇ ਨੇ, ਬਹੁਤ ਸਾਰੇ ਪੈਸੇ ਦੇ ਨਾਲ ਖਾਸ ਤੌਰ 'ਤੇ ਧਾਰਮਿਕ ਜਿਹੜੀਆਂ ਜਗ੍ਹਾ ਨੇ ਉੱਥੇ ਆਪਣੇ ਨਾਮ ਦੀ ਚਰਚਾ ਚਾਹੁੰਦੇ ਨੇ।
पर मेरे हिसाब के नाल पहला नालों बहुत घट गए। ये 200 रुपया भी भाई जे हुण अज तो 30-35 साल पहला सेवा कराई होगी, खैर उदों तो पखा इन्ने का इन्ने का ही होना, इदू भी घट होना। ये बाली पुरानी नहीं लगती, फोटो पुरानी हो सकती है पर गल जिहड़ी आ उह ज़्यादा पुरानी नहीं लगती, पखा 200 तो उपर ही होगा। सो एक मैं वैसे वीडियो भी साढ़े दर्शकों वास्ते लिया सी, पिंडां दीआं गल्लां चलदियां तां पिंडां दी वीडियो सीगी बहुत वधिया, ते पर उस वीडियो नूं मैं हुण ब्रेक तो बाद तुहानूं दिखाऊंगा, नाले आपां कालां शुरू कर लांगे ते ब्रेक तो बाद फिर वीडियो दिखावांगे। वीडियो सीगा जी एक गाणा हैगा, कैसेट आई सीगी, साडियां बहुत सारियां भगवंत मान साहब नाल कैसेटां आईआं ने, ते पर एक कैसेट उहनां दी आई सीगी कल्लियां दी गायकी दी, इको ही आई सी, इकलौती जट्टां दा मुंडा गाउण लग्गिआ। उहदे च इक गीत सी बहुत वधिया, बहुत वधिया गीत सीगा, किकरां बेरियां दा पिंडां दी हालत बयान करदा गीत, बहुत वधिया, और मैं वह तुहानूं दिखाउणा चाहुंदा, पर फिर वह ब्रेक थोड़ी जी लै लईए पहलां, जे हुण दिखाउणा शुरू करता तो विचे ब्रेक खराब हो जाणी है। सो बाकी अज्ज पिंडां दीआं गल्लां करांगे जी, ब्रेक तो बाद कालां लैणियां शुरू कर दांगे ते पिंडां दे विच ही लै चलांगे तुहानूं, फिर होर तां की करना, आपां पिंडां दे पुराने कल्चर दीआं ही गल्लां करांगे, 30-35 साल पहलां दे पंजाब दी गल करांगे, ते उह हमेशा करी दी आ पर कदे कदे गल करनी चंगी हुंदी है। सो अज भी विशा मैं सरपंची का भी रखना चाहुंदा सीगा, जिहड़ियां सरपंचनियां लेडीज़ ने वह भी चलो पिंडां नाल संबंधित, यह भी गल कर लेंगे, अकाली दल की गल आपां कित्थे फिर कर लेंगे, अज पिंडां दीआं गल्लां करांगे, पुराने रीति रिवाज, पुराने होर जिहड़ियां, ते नाल नाल छत ते जदों पैंदे हुंदे सी की माहौल हुंदा सी 30-35 साल पहलां, ते नाल दी नाल एक गीत भी तुहानूं दिखावांगे, पर फिलहाल ब्रेक लैणे, देखदे रहो जस पंजाब। आओ जी फिर चलीए पिंडां दे विच, मैनू हासा तां आ गया थोड़ा जिहा इस करके कि जदों पिंडां दा माहौल जिहड़ा हुंदा सीगा वो वाकई बड़ा, हुण इउं लगदा कि बहुत वधिया सीगा, जे अज दे माहौल नाल उहनूं जोड़िए तां बिल्कुल ही वखरा हुंदा सीगा। एंटरटेनमेंट दे साधन जे हिसाब लाईए तां किहड़े हुंदे सी पिंडां दे विच, एंटरटेनमेंट दे साधन की होणे सीगे, बच्चे जिहड़े पिंड दे ने, जां फिर उह सैकल ਦਾ ਚੱਕਾ ਹੁੰਦਾ ਸੀ, ਜਾਂ ਫਿਰ ਸਾਈਕਲ ਦਾ ਟਾਇਰ ਹੁੰਦਾ ਸੀ ਉਹਨੂੰ ਰੋੜਨਾ, ਮੀਂਹ ਜਦੋਂ ਪੈਣਾ ਤੇ ਕਸ਼ਤੀਆਂ ਜਿਹੜੀਆਂ ਪਾਣੀ ਦੇ ਵਿੱਚ ਚੱਲ ਬਣਾ ਬਣਾ ਕੇ ਚਲਾਉਣੀਆਂ, ਤੇ ਉਹ ਇੱਕ ਨਜ਼ਾਰਾ ਹੁੰਦਾ ਸੀ। ਕਈਆਂ ਪਿੰਡਾਂ ਦੇ ਵਿੱਚ ਕਬੱਡੀ ਦਾ ਰੁਝਾਨ ਵੀ ਸੀਗਾ, ਤੇ ਕਈਆਂ ਦੇ ਪਿੰਡਾਂ ਦੇ ਵਿੱਚ ਫਿਰ ਇਹ ਲੀਰਾਂ ਦੀ ਖਿੱਦੋ, ਉਹਨੂੰ ਕਹਿੰਦੇ ਲੀਰਾਂ ਦੀ ਖਿੱਦੋ, ਖਿੱਦੋ ਬੋਲ ਜੀ ਬਣਾ ਕੇ ਤੇ ਉਹਨੂੰ ਡੰਡੇ ਨਾਲ ਇੱਧਰ ਉੱਧਰ ਤੋਰੀ ਫਿਰਨਾ। ਇੱਕ ਜਿਹੜੀ ਆ ਸ਼ੇਰ ਦੇ ਵਿੱਚ ਲਾਈਨ ਆਈ ਸੀ, ਹੋ ਹੋ ਕਹਿੰਦੇ, ਹੋ ਹੋ ਦਾ ਬੜਾ ਰਿਵਾਜ਼, ਕੋਈ ਕਿਸੇ ਨੂੰ ਆਵਾਜ਼ ਮਾਰਦਾ ਸੀ ਹੋ ਉਹਨੂੰ ਕਹਿੰਦੇ ਹੁੰਦੇ ਸੀਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਦੋਂ ਇਉਂ ਲੱਗਦਾ ਸੀ, ਬਹੁਤ ਵਧੀਆ ਲੱਗਦੀਆਂ ਸੀ, ਅੱਜ ਕੱਲ੍ਹ ਦੀਆਂ ਸਹੂਲਤਾਂ ਨਾਲ ਜਾਂ ਇਹਨੂੰ ਜੋੜਦੇ ਹਾਂ ਤਾਂ ਇਹ ਕਿਤੇ ਦੀ ਕਿਤੇ ਗੱਲ ਪਹੁੰਚਦੀ ਆ। ਹੁਣ ਅਗਲੀ ਗੱਲ ਕਰੀਏ ਤਾਂ ਉਦੋਂ ਲੋਕਾਂ ਕੋਲ ਸਾਧਨ ਨਹੀਂ ਸੀ, ਗੱਡਿਆਂ 'ਤੇ ਜਾਂਦੇ, ਟਾਈਮ ਫਿਰ ਵੀ ਕਿੰਨਾ ਹੁੰਦਾ ਸੀ, ਤੁਰ ਕੇ ਜਾਂਦੇ ਸੀ, ਕਈ ਕਈ ਦਿਨ ਫਿਰ ਵਿਆਹਾਂ 'ਤੇ ਰਹਿ ਲੈਂਦੇ ਸੀ, ਅਤੇ ਅੱਜ ਕੱਲ੍ਹ ਗੱਡੀਆਂ ਦਾ ਸਮਾਂ ਆ ਗਿਆ ਤਾਂ ਸਮਾਂ ਬੰਦੇ ਕੋਲ ਘੱਟ ਗਿਆ, ਹਾਲਾਂਕਿ ਸਮਾਂ ਵਧਣਾ ਚਾਹੀਦਾ ਸੀਗਾ, ਜਿੱਥੇ ਅੱਗੇ ਪੂਰੇ ਦਿਨ 'ਚ ਪਹੁੰਚਦੇ ਸੀ ਉੱਥੇ 2 ਘੰਟਿਆਂ 'ਚ ਪਹੁੰਚ ਜਾਂਦੇ ਹਾਂ, ਬਾਕੀ ਸਮਾਂ ਕੋਲ ਚਾਹੀਦਾ। ਅਤੇ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਸਾਡਾ ਅਤੇ ਬੱਚਿਆਂ ਦਾ ਸਮਾਂ ਸਾਰਾ ਕੰਪਿਊਟਰ ਖਾ ਜਾਂਦਾ, ਕੰਪਿਊਟਰ ਕਹਿੰਦੇ ਜਿਹੜੇ ਬੰਦੇ ਨੇ ਬਣਾਇਆ ਸੀ ਉਹਨੇ ਇਸ ਕਰਕੇ ਬਣਾਇਆ ਸੀ ਵੀ ਭਾਈ ਜਿਹੜਾ ਬੰਦੇ ਦਾ ਸਮਾਂ ਬਚੂ, ਅਤੇ ਹੁਣ ਸਭ ਤੋਂ ਵੱਧ ਸਮਾਂ ਕੰਪਿਊਟਰ ਅਤੇ ਸਭ ਤੋਂ ਵੱਧ ਸਮਾਂ ਤਕਨੀਕ ਜਿਹੜੀ ਉਹ ਖਾਂਦੀ ਆ। ਚਲੋ ਇੱਕ 30-35 ਸਾਲ ਪਹਿਲਾਂ ਕੀ ਮਾਹੌਲ ਹੁੰਦਾ ਸੀਗਾ, ਅੱਜ ਉਹਨੂੰ ਯਾਦ ਕਰਦੇ ਹਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਉਦੋਂ ਹੁੰਦੀਆਂ ਸੀਗੀਆਂ, ਖਾਣ ਪੀਣ ਦੇ ਵਿੱਚ, ਰਸੋਈ ਦੇ ਵਿੱਚ ਕੀ ਕੀ ਹੁੰਦਾ ਸੀਗਾ, ਅਤੇ ਜਾਂ ਫਿਰ ਅਸੀਂ ਖੇਤੀਬਾੜੀ ਉਸ ਤਰ੍ਹਾਂ ਉਦੋਂ ਕਿਸ ਤਰ੍ਹਾਂ ਦੀ ਹੁੰਦੀ ਸੀਗੀ, ਜਾਂ ਹੋਰ ਮਾਹੌਲ ਕੀ ਹੁੰਦਾ ਸੀ ਪਿੰਡਾਂ ਦਾ, ਉਹਦੀ ਗੱਲ ਕਰਦੇ ਹਾਂ, ਕਾਲਾਂ ਦਾ ਸਿਲਸਿਲਾ ਸ਼ੁਰੂ ਕਰ ਲਿਆ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਹੋ ਜੀ? ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਬਾਬਾ ਦਿਨਾਂ ਬਾਅਦ ਦਰਸ਼ਨ ਹੋਏ। ਪਿੰਡਾਂ ਦੀ ਅੱਜ ਗੱਲ ਕਰਦੇ ਸੀ 35 ਸਾਲ ਪਹਿਲਾਂ ਕੀ ਮਾਹੌਲ ਸੀ, ਈਵਨ ਵਿੱਚ ਅਸੀਂ ਸਰਪੰਚਾਂ ਦੀ ਵੀ ਗੱਲ ਕਰ ਲੈਂਦੇ ਹਾਂ। ਪਿੰਡਾਂ ਦੀ ਤਾਂ ਇੱਦਾਂ ਸੀ, ਤੇ ਅੱਗੇ ਜਿਹੜੀਆਂ ਨਿਆਣੇ ਦੇ ਖੇਡਾਂ ਵੀ ਹੁੰਦੀਆਂ ਸੀ ਉਹ ਵੀ ਏਦਾਂ ਦੇਸੀ ਹੁੰਦੀਆਂ ਸੀ ਜੀ। ਨਾਲੀ ਆਰ ਪਾਰ ਪਿੰਡ ਦੇ 20 ਦੇ ਵਿੱਚ ਦੋਹੇ ਪਾਸੇ ਨਾਲੀਆਂ ਹੁੰਦੀਆਂ ਸੀਗੀਆਂ,
ਅੱਧੀ ਟੀਮ ਉਧਰਲੇ ਪਾਸੇ ਹੁੰਦੀ ਸੀ, ਅੱਧੀ ਉਧਰਲੇ ਪਾਸੇ ਹੁੰਦੀ ਸੀ, ਤੇ ਵਿਚਾਲੇ ਖੜ ਕੇ ਖਿੱਚਣੇ ਹੁੰਦੇ ਸੀ ਆਪਦੇ ਆਪ। ਹਾਂ, ਆਪਦੇ ਵੱਲ ਖਿੱਚਣੇ ਹੁੰਦੇ ਸੀ ਵਿਚਾਲੇ ਖੜ ਕੇ। ਹਾਂ, ਇੱਕ ਹੁੰਦਾ ਸੀ ਅਣਚਣਾ ਮਣਵਣਚਣਾ, ਨੱਚੂ ਕਹਿ ਮਾਰੋ ਦੋਨ ਮਾਰਿਆ ਟੀਟਣਾ, ਪਲਾਕੀ ਘੋੜੀ ਚੜ ਮਾਰੋ। ਉਹ ਅੱਖਾਂ ਮੀਟ ਲੈਣੀਆਂ ਨੂੰ, ਜੇ ਬੁੱਝ ਲਿਆ ਦੋ ਉਂਗਲਾਂ ਖੜੀਆਂ ਕਰ ਦੇਣੀਆਂ, ਜੇ ਬੁੱਝ ਲਿਆ ਤਾਂ ਠੀਕ ਹੈ, ਉਤਲਿਆਂ ਨੂੰ ਥੱਲੇ ਆ ਜਾਣਾ, ਥੱਲੇ ਦੇ ਉੱਤੇ ਚੱਲ ਜਾਣਾ। ਇਹ ਵੀ ਤੇ ਪਿੱਠੂ ਗਰਮ, ਬਾਂਦਰ ਕਿੱਲਾ, ਬਾਂਦਰ ਕਿੱਲਾ ਜਾਣ ਵਾਲਾ, ਮਾੜਾ ਹੋਲਡ ਰੱਖ, ਮਾੜਾ ਹੋਲਡ ਰੱਖ। ਹਾਂਜੀ ਸਰ ਜੀ, ਇੱਕ ਹੁਣ ਇਹਦੀ ਪੋਲਿਟਿਕਸ ਵੀ ਕਰ ਲੈਂਦੇ ਹਾਂ। ਆਪਣੇ ਹੋਇਆ ਕੀ ਕਿਹਾ ਇਹਨੂੰ ਸੁਖਬੀਰ ਨੇ? ਸੁਖਬੀਰ ਬਾਦਲ ਸਾਹਿਬ ਕਹਿੰਦੇ ਨੇ ਜੀ, ਇੱਕ ਪਰਿਵਾਰ ਨੂੰ ਇੱਕ ਟਿਕਟ, ਇੱਕ ਪ੍ਰਧਾਨ ਦੋ ਟਰਮਾਂ ਤੋਂ ਵੱਧ ਨਹੀਂ ਰਹਿ ਸਕਦਾ, ਤੀਜੀ ਟਰਮ ਕਿਸੇ ਹੋਰ ਦੀ ਹੋਊਗੀ ਫਿਰ। ਏਦਾਂ ਆ, ਹਾਂਜੀ, ਤੇ ਇਹ ਤਾਂ ਆਪਣਾ ਦੇਖਿਆ ਵੀ ਦੋ ਟਰਮਾਂ ਮੈਂ ਰਹਿ ਜਾਊਂਗਾ, ਤੇ ਮੈਂ ਆਰਾਮ ਕਰਨ ਨੂੰ ਏਦਾਂ ਲਿਖਦਾ ਸੀ, ਕੀਤਾ ਸੀ ਕਰਦਾ ਕੁਛ। ਆਰਾਮ ਨਹੀਂ, ਮੈਂ ਕਿਸੇ ਹੋਰ ਨੂੰ ਬੁਲਾ ਦੂਗੇ ਆਪਦੇ ਚੇਲੇ ਚਪਟੇ ਨੂੰ, ਉਹ ਹੀ ਪਏ ਆਪ ਮੈਂ ਹਟ ਜਾਊਂਗਾ। ਪਰ ਹੁਣ 10 ਸਾਲ ਉਹ ਰਹਿਣਾ ਪੈਣਾ, 10 ਸਾਲ ਦੇ ਵਿੱਚ ਕੀ ਪਤਾ ਕੀ ਹੋਣਾ ਕੀ ਨਹੀਂ ਹੋਣਾ, ਕੁਛ ਨੀ ਪਤਾ ਜੀ। ਅਗਲੇ ਅਗਲੇ 2 ਸਾਲ ਦਾ ਜੀ ਪਤਾ ਲੱਗ ਜਾਣਾ ਕੀ ਹੋਣਾ ਕੀ ਨਹੀਂ ਹੋਣਾ। ਚਲੋ, ਮਿਹਰਬਾਨੀ ਜੀ ਬਹੁਤ, ਕਾਲ ਕਰਨ ਵਾਸਤੇ ਬੜਾ ਧੰਨਵਾਦ ਤੁਹਾਡਾ। ਹੈਲੋ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਸਰਦਾਰ ਅਰਜਨ ਸਿੰਘ ਜੀ ਅੰਜਾਨ ਸਾਹਿਬ, ਥੈਂਕ ਯੂ ਜੀ ਕਾਲ ਕਰਨ ਲਈ ਜੀ। ਅੰਜਾਨ ਸਾਹਿਬ, ਅੰਜਾਨ ਸਾਹਿਬ ਤੁਸੀਂ ਆਉਂਦੇ ਰਹੋ ਜੀ। ਹੈਲੋ, ਮੇਰੇ ਖਿਆਲ, ਹੈਲੋ ਜੀ ਅੰਜਾਨ ਸਾਹਿਬ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮਾੜਾ ਜਿਹਾ ਹੋਲਡ ਰੱਖਿਓ ਅਤੇ ਜੀ ਅੰਜਾਨ ਸਾਹਿਬ। ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਤੁਹਾਡਾ। ਧੰਨਵਾਦ ਜੀ, ਆਪ ਦੇ ਦਰਸ਼ਕਾਂ ਨੂੰ। ਗੁਰੂ ਕੀ ਪਹਿਲਾਂ ਫਤਿਹ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਜੀ ਵਿਆਹ ਦਾ ਵੀ ਤੁਸੀਂ ਸੁਨੇਹਾ ਦਿੱਤਾ, ਉਹਦੀਆਂ ਮੁਬਾਰਕਾਂ ਬਹੁਤ ਬਹੁਤ ਜੀ, ਬਹੁਤ ਬਹੁਤ ਸਾਰੀ ਸੰਗਤ ਨੂੰ। ਅਤੇ ਅੰਜਾਨ ਸਾਹਿਬ, ਤੁਸੀਂ ਵੀ ਸਰਪੰਚੀ ਕੀਤੀ ਹੈ, ਅਤੇ ਕੀ ਫਰਕ ਹੈਗਾ ਜੀ ਸਰਪੰਚੀ ਦੇ ਵਿੱਚ 30-35 ਸਾਲ ਪਹਿਲਾਂ ਅਤੇ ਹੁਣ ਦਾ? ਉਹਦਾ ਜੇ ਉੱਧਰ ਗਿਣਨ ਲੱਗ ਗਿਆ ਅਤੇ ਉਹ ਮੁੱਕਣਾ ਹੀ ਨਹੀਂ ਗਾ। ਚਲੋ ਫਿਰ ਰੱਖ ਲਾਂਗੇ ਖਾਲੀ ਹੋ ਗਿਆ, ਫਿਰ ਭਜਣਾ ਪੈਂਦਾ ਸੀ। ਹਾਂਜੀ, ਜਿਹੜੀ ਗੱਲ ਬਰਾਤਾਂ ਦੀ ਕਰਦੇ ਅਸੀਂ, ਤੇ ਦੋ ਰਾਤਾਂ ਵਾਲੀਆਂ ਬਰਾਤਾਂ ਵੀ ਦੇਖੀਆਂ ਜੱਗੀ ਸਾਹਿਬ ਜੀ, ਜੀ ਪੈਦਲ ਤੁਰ ਕੇ ਵੀ ਦੇਖੀਆਂ ਸਾਰੀਆਂ, ਤੇ ਮੰਜੇ ਉਦੋਂ ਮੰਜੇ ਖੁੰਡੇ ਹੀ ਕੋਠਿਆਂ ਤੇ ਸੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਰਾਤਾਂ ਦੇ ਵੀ ਸਤਾਰਾਂ ਲਾਰਾਂ ਬੰਨ ਕੇ ਵੱਖਰਾ ਹੀ ਨਜ਼ਾਰਾ ਹੁੰਦਾ ਸੀ। ਉਦੋਂ ਸਹੂਲਤਾਂ ਨਹੀਂ ਸੀ, ਲੇਕਿਨ ਸਕੂਨ ਸੀ। ਹਾਂਜੀ ਜੀ ਜੀ ਸਰ, ਮੰਜੇ ਬੇਚਰੇ ਇਕੱਠੇ ਕਰਨੇ, ਵਰਤਾਉਣੇ ਤੇ ਲਿਆਉਣੇ, ਉਹ ਨਜ਼ਾਰਾ ਮੇਲਾ ਬਣਿਆ ਰਹਿੰਦਾ। ਲਿਖਣਾ ਮੰਜਿਆਂ ਦੇ ਉੱਪਰ, ਨੰਬਰ ਲਿਖਣਾ ਤੇ ਕਾਪੀ ਦੇ ਉੱਪਰ ਨਾਂ ਲਿਖਣਾ, ਤੇ ਦੂਸਰਾ ਗੱਟਾ ਦਿਖਾਇਆ ਸੀ। ਗੱਟਾ ਇਹ ਖਾਣ ਨੂੰ ਬੜਾ ਸਵਾਦ ਹੁੰਦਾ ਸੀ, ਮਿੱਠਾ ਹੁੰਦਾ ਸੀ, ਤੇ ਇਲਾਚੀ ਵਰਗਾ ਸਵਾਦ, ਤੇ ਉਹਨੂੰ ਜਦੋਂ ਖਿੱਚੀ ਜਾਓ ਤੇ ਜਿੱਦਾਂ ਮਰਜ਼ੀ ਉਹਦੇ ਉੱਤੇ ਚਿੜੀਆਂ ਮੋਗੇ ਨੂੰ ਜਾ ਇਹ ਵੀ ਸਾਡੇ ਜ਼ਮਾਨੇ 'ਚ ਚੰਗਾ ਛੱਕਦੇ ਸੀ। ਹਾਂ, ਮਤਲਬ ਮੂੰਹ ਵੀ ਰੱਖ ਸਕਦੇ ਹਾਂ, ਹੌਲੀ ਹੌਲੀ ਵੀ ਖੁੱਟਦਾ ਸੀਗਾ। ਇੱਕ ਅੰਜਾਨ ਸਾਹਿਬ, ਤੁਸੀਂ ਵੀ ਇੱਧਰੋਂ ਸ਼ਾਹਕੋਟ ਏਰੀਆ ਹੀ, ਸਾਡੇ ਪਿੰਡ 'ਚ ਮੈਨੂੰ ਹੁਣ ਨਾਂ ਭੁੱਲ ਗਿਆ, ਪਿੱਛੇ ਤਾਂ ਯਾਦ ਸੀ, ਇੱਕ ਆਉਂਦਾ ਹੁੰਦਾ ਸੀਗਾ ਸਾਈਕਲ 'ਤੇ, ਅਤੇ ਮੈਂ ਦੱਸਣ ਲੱਗਾ ਖੰਡ ਦੇ ਖਿਡੌਣੇ। ਖੰਡ ਦੇ ਖਿਡੌਣੇ, ਹਾਂਜੀ, ਉਹਦੀ ਗੱਲ ਕਰ ਦੇਵਾਂ ਜੀ। ਖੰਡ ਦੇ ਖਿਡੌਣੇ, ਤੇਰੇ ਵੱਲ ਵੀ ਜਾਂਦਾ ਸੀ, ਸਾਡੇ ਵੱਲ ਵੀ ਆਉਂਦਾ ਸੀਗਾ। ਨਾ ਮੈਨੂੰ ਭੁੱਲ ਗਿਆ, ਬੱਗਾ ਸੀ ਕੁਛ ਨਾ ਸੀ ਉਦੋਂ ਬੰਦੇ ਦਾ, ਨਿਕਲੇ ਕੇ ਹੁੰਦੇ ਸੀ ਇਹਦਾ ਪਿੰਡ ਬੱਗੇ ਦਾ ਸੀ, ਨਾ ਪ੍ਰੀਤਮ ਸਿੰਘ ਸੀ। ਅੱਛਾ, ਪ੍ਰੀਤਮ ਸਿੰਘ ਸੀ ਨਾ, ਬੱਗੇ ਦਾ ਪਿੰਡ ਦਾ, ਅੱਛਾ ਪਿੰਡ ਦਾ ਸੀ ਬੱਗੇ ਦਾ, ਠੀਕ ਹੈ ਠੀਕ ਹੈ। ਪਿੰਡ ਬੱਗੇ ਦਾ, ਉਹ ਵੀ ਵੱਖਰਾ ਹੀ ਨਜ਼ਾਰਾ ਹੁੰਦਾ ਸੀ, ਬਲੈਡਰ ਜਿਹਾ ਟੰਗੇ ਹੁੰਦੇ ਸੀ ਉਹਨਾਂ ਜੀ। ਹਾਂ, ਤੇ ਉਹਦਾ ਹੋਕਾ ਹੁੰਦਾ ਸੀਗਾ, ਲੈ ਲਓ ਜੀ ਖੰਡ ਦੇ ਖਿਡੌਣੇ, ਲੈ ਲਓ ਖੰਡ ਦੇ। ਹਾਂਜੀ ਹਾਂਜੀ,
ਉਹਦੇ ਤੋਂ ਭਾਵੇਂ ਕੋਈ ਗਲਾਸੀ ਲੈ ਲਿਆ ਤੇ ਭਾਵੇਂ ਕੋਈ ਜਾਓ ਤੇ ਅਧਿਕਾ ਜਿੰਨਾ ਮਰਜ਼ੀ ਖੁੱਲ੍ਹਾ ਹੀ ਹੁੰਦਾ ਸੀ। ਠੀਕ ਹੈ ਜੀ, ਠੀਕ ਹੈ, ਚਲੋ। ਇਹਨੂੰ ਪੁਲਿਸ ਵਾਲਿਆਂ ਘੇਰ ਲਿਆ, ਹੁਣ ਇਹ ਕਿਹੜਾ ਮਹੀਨਾ ਭਰਦਾ ਸੀ ਰੋਟੀ ਬਣਾਉਂਦਾ ਸੀ ਵਿਚਾਰਾ। ਉਹ ਕਹਿੰਦਾ ਵੀ ਮੇਰਾ ਤਾਂ ਰੋਟੀ ਪਾਣੀ ਹੈਗਾ ਤੇ ਬਥੇਰੇ ਹੋਰ ਕੰਮ ਚੱਲੀ ਜਾਣ ਦਿਓ। ਇਹ ਕਹਿੰਦੇ ਪਤਾ ਪੁਤਾ ਲੱਗਿਆ ਤੇ ਉਹਦੀ ਪੱਠੀ ਪੁੱਠੀ ਚੱਕ ਲਿਆ। ਅੱਛਾ ਜੀ। ਜੋ ਪੱਠੀ ਚੱਕ ਲਿਆ ਤੇ ਉਹਨੇ ਹੀ ਬੜੀ ਦਲੇਰੀ ਕੀਤੀ। ਉਹਨੇ ਉਹਨਾਂ ਨੇ ਉਹਨਾਂ ਭਾਂਡਿਆਂ ਲਈ ਨਹੀਂ ਤਰਲੇ ਕੀਤੇ। ਰਾਤ ਪਈ ਤਾਂ ਹੋਰ ਭਾਂਡੇ ਲਿਆਣ ਕੇ ਤੇ ਥਾਣੇ ਬੂਹੇ ਦੇ ਲਾਗੇ ਪਛਾਣ ਕਰ ਗਏ ਤੇ ਉੱਥੇ ਪੱਠੀ ਲਾ ਦਿੱਤੀ। ਅੱਛਾ ਜੀ। ਚੰਗੀ ਅੱਗ ਬਾਲਤੀ ਤੇ ਉਹ ਜਿਹੜਾ ਸੰਤਰੀ ਕਹਿੰਦਾ ਉਹ ਦੇਖੋ ਬਾਹਰ ਕੀ ਬਣਦਾ। ਉਹਨੂੰ ਕਹਿੰਦਾ ਇਹ ਕੀ ਕਰਦਾ? ਕਹਿੰਦਾ ਇਹਨਾਂ ਨੂੰ ਉੱਥੇ ਜਾਣਾ ਪੈਂਦਾ ਹੀ, ਇੱਥੇ ਹੀ ਮੈਂ ਲਾ ਕੇ ਇੱਥੇ ਪਾਣ। ਅੱਛਾ, ਕੀ ਬਾਤ ਹੈ, ਠੀਕ ਹੈ, ਚਲੋ। ਤੇ ਉਹਨਾਂ ਫਿਰ ਉਹਨੂੰ ਇਹ ਮੰਨ ਕੇ ਛੱਡ ਦਿੱਤਾ ਵੀ ਕੋਈ ਨੀ, ਚੱਲ ਫਿਰ ਤੈਨੂੰ ਅਸੀਂ ਛੱਡ ਦਿੰਦੇ ਹਾਂ। ਤੇ ਉਹ ਕਹਿੰਦਾ ਵੀ ਕਹਿੰਦਾ ਮੈਂ ਕਿਹੜਾ ਤੁਹਾਡੀ ਬਦਨਾਮੀ ਕਰਦਾ, ਮਹੀਨਾ ਮੈਂ ਦੇਣਾ ਨੀ ਰੋਟੀ ਪਾਣੀ ਪਕਾਉਣਾ। ਤੇ ਉਹਨੂੰ ਕਿਹਾ ਕੋਈ ਉਹ ਚਲਾਉਂਦਾ ਸੀ। ਹਾਂਜੀ ਹਾਂਜੀ ਹਾਂਜੀ, ਇਹ ਵੀ ਸੀਗਾ ਜੀ। ਹੁਣ ਹੋਰ ਕਰ ਹੁਣ ਹੋਰ ਕਰ ਲਾ ਰਹੋ ਜੀ, ਚੜ੍ਹਦੀ ਕਲਾ ਜੀ। ਧੰਨਵਾਦ, ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਖਾਲਸਾ ਬਾਈ ਫਤਿਹ ਜੀ। ਡਾਕਟਰ ਬਾਜਵਾ ਜੀ, ਡਾਕਟਰ ਰਸ਼ਪਾਲ ਸਿੰਘ ਬਾਜਵਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਰ ਜੀ ਸਵਾਗਤ ਹੈ ਜੀ ਸਰ। ਗੱਲ ਇਹ ਹੈ ਜੀ, ਅੱਜ ਤੁਸੀਂ ਬਹੁਤ ਖਬਰਾਂ ਪੜ੍ਹ ਕੇ ਸੁਣਾਈਆਂ ਔਰ ਬਹੁਤ ਇੰਪੋਰਟੈਂਟ ਹੈ। ਹਾਂਜੀ, ਤਿੰਨੋਂ ਚੋਂ ਬਹੁਤ ਇੰਪੋਰਟੈਂਟ ਹੈ, ਸੁਪਰੀਮ ਕੋਰਟ ਵਾਲੀ ਜੀ, ਹਾਂ, ਅਕਾਲੀਆਂ ਵਾਲੀ ਤੇ ਪਿੰਨਾਂ ਵਾਲਾ ਤੁਹਾਡਾ ਹੈ ਵਿਸ਼ਾ। ਹਾਂਜੀ ਹਾਂਜੀ, ਅੱਜ ਮੈਂ ਅਕਾਲੀਆਂ ਤੇ ਤੁਹਾਡੇ ਵਿਸ਼ੇ ਨੂੰ ਥੋੜਾ ਜਿਹਾ ਨਹੀਂ ਮੈਂ ਟੱਚ ਕਰੂੰਗਾ। ਜ਼ਰੂਰ, ਕੋਈ ਨਹੀਂ ਜੀ, ਕੋਈ ਨਹੀਂ। ਹਾਂ, ਮੈਂ ਸੁਪਰੀਮ ਕੋਰਟ ਦੀ ਗੱਲ ਕਰੂੰ ਤੇ 2-4 ਮਿੰਟ ਲੱਗਣੇ ਆ, ਉਹ ਗੱਲ ਬਹੁਤ ਇੰਪੋਰਟੈਂਟ ਹੈ। ਫਿਰ ਆਪਾਂ ਡਾਕਟਰ ਸਾਹਿਬ ਬ੍ਰੇਕ ਲੈ ਲੈਂਦੇ, ਬ੍ਰੇਕ ਤੋਂ ਬਾਅਦ ਕਰਦੇ ਜੀ ਗੱਲ। ਬਿਲਕੁਲ ਜੀ, ਇਹ ਬਹੁਤ ਵੱਡਾ ਵਿਸ਼ਾ ਬਣਦਾ, ਬਹੁਤ ਵੱਡਾ, ਅਤੇ ਇਹਦੇ ਹੱਲ ਵੀ ਸਾਨੂੰ ਲੱਭਣੇ ਚਾਹੀਦੇ ਆ। ਸੋ ਡਾਕਟਰ ਸਾਹਿਬ ਨੇ ਵਧੀਆ ਕੀਤਾ, ਫੋਨ ਕਰ ਲਿਆ ਅਤੇ ਨਾਲ ਨਾਲ ਜਾਣਕਾਰੀ ਸਾਨੂੰ ਮਿਲੂਗੀ। ਬ੍ਰੇਕ ਤੋਂ ਬਾਅਦ ਡਾਕਟਰ ਸਾਹਿਬ ਨਾਲ ਜੁੜਾਂਗੇ ਅਤੇ ਨਾਲ ਹੋਰ ਕਾਲਰ ਜਿਹੜੇ ਉਹਨਾਂ ਨਾਲ ਵੀ ਜੁੜਾਂਗੇ, ਦੇਖਦੇ ਰਹੋ ਜਸ ਪੰਜਾਬ ਜੀ। ਜੁੜਦੇ ਹਾਂ ਡਾਕਟਰ ਸਾਹਿਬ ਨਾਲ, ਅਤੇ ਡਾਕਟਰ ਰਸ਼ਪਾਲ ਸਿੰਘ ਬਾਜਵਾ ਸ਼ਿਕਾਗੋ ਤੋਂ ਅਕਸਰ ਕਾਲ ਕਰਦੇ ਨੇ, ਬਹੁਤ ਸਾਰੀ ਜਾਣਕਾਰੀ ਰੱਖਦੇ ਨੇ ਹਰ ਫੀਲਡ ਦੀ, ਖਾਸ ਤੌਰ 'ਤੇ ਖੇਤੀਬਾੜੀ ਵਗੈਰਾ ਦੀ, ਅਤੇ ਕੀ ਉਹਨਾਂ ਦੇ ਵਿਚਾਰ ਨੇ ਇਹਦੇ ਬਾਰੇ ਜੀ। ਡਾਕਟਰ ਸਾਹਿਬ ਸਵਾਗਤ ਹੈ ਜੀ ਤੁਹਾਡਾ, ਅਤੇ ਹਾਂਜੀ ਕੰਟੀਨਿਊ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਅਤੇ ਹਾਂਜੀ ਹਾਂਜੀ, ਇਸ ਤਰ੍ਹਾਂ ਜੀ ਗੱਲ ਵੀ ਜਿਹੜੀ ਆਪਣੀ ਸੁਪਰੀਮ ਕੋਰਟ ਦੀ ਤੁਸੀਂ ਅੱਜ ਗੱਲ ਦੱਸੀ ਹੈ ਨਾ ਜੀ, ਮੈਂ ਥੋੜ੍ਹਾ ਜਿਹਾ ਉਸ ਗੱਲ 'ਤੇ ਥੋੜ੍ਹਾ ਜਿਹਾ ਚਾਨਣਾ ਪਾਉਣਾ ਜੀ। ਜ਼ਰੂਰ ਜ਼ਰੂਰ ਡਾਕਟਰ ਸਾਹਿਬ। ਹਾਂਜੀ ਹਾਂ, ਦੇਖੋ ਜੀ, ਸੁਪਰੀਮ ਕੋਰਟ ਨੇ ਜਿਵੇਂ ਅੱਜ ਰੂਲਿੰਗ ਦਿੱਤੀ ਹੈ ਵੀ ਸਰਦਾਰ ਭਗਤ ਸਿੰਘ ਸ਼ਹੀਦ ਨਹੀਂ ਸੀਗੇ। ਹਾਂਜੀ, ਦੇਖੋ ਉਹਨਾਂ ਦਾ ਬਰਥ 1907 ਚ ਹੋਇਆ। ਹਾਂਜੀ, ਤੇ ਉਹ 23 ਸਾਲ ਦੀ ਉਮਰ ਚ ਉਹਨਾਂ ਨੂੰ ਫਾਂਸੀ ਲੱਗ ਗਈ। ਹਾਂਜੀ, ਜੋ ਵੀ ਉਹਨਾਂ ਨੇ ਕੀਤਾ ਉਹ ਅੰਗਰੇਜ਼ਾਂ ਦੇ ਉਲਟ ਕਰਦੇ ਸੀ। ਹਾਂਜੀ, ਵੀ ਤੁਸੀਂ ਸਾਡਾ ਮੁਲਕ ਛੱਡੋ। ਹੁਣ ਮੈਂ ਥੋੜੇ ਜਿਹੇ ਐਗਜ਼ਾਮਪਲਾਂ ਦੇਣ ਲੱਗਿਆ ਟਾਈਮ ਫਰੇਮ ਚ ਜੀ। ਦੇਖੋ, ਮਹਾਤਮਾ ਗਾਂਧੀ ਦਾ ਬਰਥ ਹੋਇਆ 1869 ਚ ਜੀ। ਵੀਰ ਸਰਵਾਕਰ ਵੀ ਹੈਗੇ ਹੈ, ਉਹਨਾਂ ਦਾ ਬਰਥ ਹੋਇਆ 1883 ਚ ਜੀ। ਜਵਾਹਰ ਲਾਲ ਨਹਿਰੂ ਦਾ ਬਰਥ ਹੋਇਆ 1898 ਚ ਜੀ। ਕਰਤਾਰ ਸਿੰਘ ਸਰਾਭਾ ਦਾ ਬਰਥ ਹੋਇਆ 1896 ਚ, ਤੇ 1907 ਚ ਬਰਥ ਹੋਇਆ ਭਗਤ ਸਿੰਘ ਦਾ। ਭਗਤ ਸਿੰਘ ਜੀ, ਹੁਣ ਦੇਖੋ ਇਹ ਇੰਗਲੈਂਡ ਦੀ ਸਟੋਰੀ ਹੈ ਜਿੱਥੇ ਮਹਾਤਮਾ ਗਾਂਧੀ ਉਹਨਾਂ ਦਿਨਾਂ ਚ ਤੇ ਸਰਵਾਕਰ ਵੀ ਪੜ੍ਹਦੇ ਸੀਗੇ। ਅੱਛਾ ਜੀ, ਇਹ ਲਾ ਅੱਗੇ ਪਿੱਛੇ ਇਹਨਾਂ ਨੇ ਕੀਤਾ, ਪਰ ਇਹਨਾਂ ਨੇ ਉੱਥੇ ਇੱਕ ਮੂਵਮੈਂਟ ਚਲਾਈ। ਸਰਵਾਕਰ ਸੀ ਜਿਹੜੇ, ਉਹਨਾਂ ਨੇ ਇੱਕ ਸਟੂਡੈਂਟ ਦੀ ਇੱਕ ਲਹਿਰ ਬਣਾਈ ਵੀ ਹਿੰਦੁਸਤਾਨ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ ਜਾਏ ਜੀ। ਉਸੇ ਮੂਵਮੈਂਟ ਨੂੰ ਮਹਾਤਮਾ ਗਾਂਧੀ ਕਰਦੇ ਸੀ ਜੀ, ਉਸੇ ਮੂਵਮੈਂਟ ਨੂੰ ਜਵਾਹਰ ਲਾਲ ਨਹਿਰੂ ਕਰਦੇ ਸੀ ਜੀ, ਉਸੇ ਨਹਿਰੂ ਉਸੇ ਮੂਵਮੈਂਟ ਨੂੰ ਆਪਣੇ ਗਦਰੀ ਬਾਬੇ ਕਰਦੇ ਸੀ। ਬਿਲਕੁਲ ਜੀ, ਜਿਨ੍ਹਾਂ ਵਿੱਚ ਆਪਣੇ ਸਰਾਭਾ ਜੀ ਸੀ ਜੀ, ਔਰ ਉਸੇ ਮੂਵਮੈਂਟ ਨੂੰ ਅੱਗੇ ਲਿਜਾਂਦਾ ਸੀ ਭਗਤ ਸਿੰਘ ਜੀ। ਔਰ ਭਗਤ ਸਿੰਘ ਦੀਆਂ ਲਿਖਤਾਂ ਹੈ ਕਿ ਮੈਂ ਕਰਤਾਰ ਸਿੰਘ ਸਰਾਭਾ ਤੋਂ ਬਹੁਤ ਪ੍ਰਭਾਵਿਤ ਸੀ ਜੀ। ਉਹ ਉਹਨਾਂ ਦੀ ਫਾਂਸੀ ਲੱਗ ਜਾਂਦੀ ਹੈ 1915 ਦੇ ਲਾਗੇ ਆਪਣੇ ਸਰਾਭੇ ਦੀ ਹਾਂਜੀ,
ਹੁਣ ਮੈਂ ਇਸ ਗੱਲ ਨੂੰ ਮੈਂ ਤਾਂ ਇਹ ਸਾਰਾ ਕੁਛ ਕਨੈਕਟ ਕੀਤਾ ਬਈ ਸਾਨੂੰ ਕੀ ਲੋੜ ਹੈ ਕਿਸੇ ਵੀ ਮੁੱਦੇ ਨੂੰ ਚੁੱਕਣ ਦੀ ਜਿਹੜਾ 1947 ਤੋਂ ਪਹਿਲਾਂ ਅਸੀਂ ਸਾਰੇ ਲੋਕ ਸਾਰੀਆਂ ਸਟੇਟਾਂ ਦੇ ਲੋਕ ਅਸੀਂ ਆਜ਼ਾਦੀ ਚਾਹੁੰਦੇ ਸੀ ਜੀ। ਜਦੋਂ ਆਜ਼ਾਦੀ ਮਿਲ ਗਈ ਹੈ ਅੱਜ ਤੱਕ ਹਰ ਸਟੇਟ ਦੇ ਲੋਕਾਂ ਨੇ ਉਹਦੇ 'ਚ ਯੋਗਦਾਨ ਪਾਇਆ ਜੀ। ਹੁਣ ਇਹ ਗੱਲ ਜਿਹੜੀ ਆ ਵੀ ਭਗਤ ਸਿੰਘ ਨੂੰ ਅਸੀਂ ਆਜ਼ਾਦੀ ਘੁਲਾਟੀਆ ਜਾਂ ਸ਼ਹੀਦ ਨਹੀਂ ਮੰਨਦੇ, ਪਰ ਮੈਂ ਇੱਥੋਂ ਇਹ ਗੱਲ ਵੀ ਕਹਿਣ ਦਾ ਮੈਨੂੰ ਕੋਈ ਗਰੇਜ਼ ਨਹੀਂ ਹੈ ਜੀ। ਸਭ ਤੋਂ ਪਹਿਲਾਂ ਇਸ ਗੱਲ ਨੂੰ ਹਵਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਿੱਤੀ। ਹਾਂਜੀ। ਔਰ ਜੇ ਮੇਰਾ ਉਹ ਤੁਸੀਂ ਕਨੈਕਟ ਕਰੋਗੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਇਹ ਹਾਲੇ ਇਸ ਗੇਮ ਨੇ ਚੱਲਣਾ ਚੱਲਣਾ। ਅੱਛਾ, ਇਹ ਵੀ ਗੇਮ ਹੈ, ਮਤਲਬ ਇੱਕ ਗੇਮ ਹੈ। ਹਾਂ, ਇਹ ਕਿਉਂਕਿ ਚੀਜ਼ ਇਹ ਹੈ ਪੋਲੀਟੀਕਲ ਗੇਮ, ਇਹਨਾਂ ਨੂੰ ਪੁੱਟਣ ਦੀ ਲੋੜ ਕੀ ਹੈ। ਔਰ ਫਿਰ ਮੈਂ ਐਂ ਕਹਿਣਾ ਵੀ 1947 'ਚ ਸੁਪਰੀਮ ਕੋਰਟ ਕਿੰਨਾ ਦਾ ਸੀ, ਗੋਰਿਆਂ ਦਾ ਸੀ ਹਿੰਦੁਸਤਾਨੀਆਂ ਦਾ ਸੀ? ਗੋਰਿਆਂ ਦਾ ਸੀ। ਤੇ ਜਿਹੜਾ ਅੱਜ ਦਾ ਸੁਪਰੀਮ ਕੋਰਟ ਹੈ, ਇਹ ਉਹਨਾਂ ਦਿਨਾਂ ਦੇ ਇੰਸੀਡੈਂਟਸ ਤੇ ਇਹਨਾਂ ਨੂੰ ਰੂਲਿੰਗ ਦੇਣ ਦਾ ਕੋਈ ਕਨਸਟੀਟਿਊਸ਼ਨ ਹੱਕ ਹੈ? ਦੇਖੋ, ਮੈਂ ਬਿਲਕੁਲ ਹਿਸਟਰੀ ਪੜ੍ਹਦਾ ਰਹਿੰਦਾ ਜੀ, ਪਰ ਮੈਨੂੰ ਕਿਸੇ ਨਾਲ ਇਹ ਨਹੀਂ ਕਿ ਪੜ੍ਹਿਆ ਕਿ ਮੈਂ ਇਹ ਡਾਟ ਤਾਂ ਕਨੈਕਟ ਕੀਤੇ ਹੈ। ਅੱਛਾ, ਹੁਣ ਜਿਹੜਾ ਉਹ ਸਰਵੋਕਰ ਸੀਗਾ ਜੀ, ਅੱਜ ਉਹਨੇ ਵੀ ਆਪਣੀ ਮੂਵਮੈਂਟ ਚਲਾਈ ਜੀ, ਉਹਨੂੰ ਅਸੀਂ ਇੰਨਾ ਸਾਲਾਂ ਦੇ ਬਾਅਦ ਕੋਈ ਸ਼ਹੀਦ ਡਿਕਲੇਅਰ ਕਰਦੇ ਹਾਂ ਵੀ ਉਹ ਇੰਡੀਪੈਂਡੈਂਸ ਲੜਾਈ ਲੜਦਾ ਹੈ। ਅੱਛੀ ਗੱਲ ਹੈ ਜੀ, ਮਹਾਤਮਾ ਗਾਂਧੀ ਵੀ ਕਰਦਾ ਸੀ, ਨਹਿਰੂ ਵੀ ਕਰਦਾ ਸੀ, ਦੂਜੇ ਵੀ ਕਰਦੇ। ਉੱਥੇ ਹੀ ਸਾਡੇ ਸਰਾਭਾ ਜੀ ਅਤੇ ਸਰਦਾਰ ਭਗਤ ਸਿੰਘ ਕਰਦੇ ਸੀ ਜੀ। ਸੋ ਸਾਨੂੰ ਇਹ ਸਮਝਣਾ ਚਾਹੀਦਾ ਹੈ, ਸਾਡੇ ਮੁੱਦੇ ਹੋਰ ਬਹੁਤ ਆ ਇੰਡੀਆ ਜੀ, ਕਲਾਈਮੇਟ ਹੈ, ਹੁਣ ਆ ਜਿਹੜੇ ਫਲੱਡ ਆਏ ਨਾ ਪਾਕਿਸਤਾਨ 'ਚ, ਹਾਂਜੀ ਹਾਂਜੀ, ਇਹ ਪਾਕਿਸਤਾਨ, ਇੰਡੀਆ, ਬੰਗਲਾਦੇਸ਼ ਕਲਾਈਮੇਟ ਚੇਂਜ ਦੇ ਫਰੰਟ ਤੇ ਆ। ਹਾਂਜੀ, ਇੱਥੇ ਤਬਾਹੀ ਹੁੰਦੀ ਗਾਂ ਨੂੰ ਜਾਣੀ ਹੈ। ਬਿਲਕੁਲ, ਉੱਥੇ ਬੱਚੇ ਸਾਡੇ, ਉਹਨਾਂ ਨੂੰ ਨੌਕਰੀਆਂ ਦਿਓ, ਪੜ੍ਹਾਈ ਕਰਕੇ ਕੁਛ ਹੋਰ ਕਰੋ। ਸੋ ਅੱਜ ਦੀ ਗੱਲ ਆਪਾਂ ਇੰਨੀ ਕਰਦੇ, ਮੈਨੂੰ ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਰਲ ਮਿਲ ਕੇ ਰਹੋ, ਇਹੋ ਜਿਹੇ ਮੁੱਦੇ ਇੱਕ ਦੂਜੇ ਨੂੰ ਪੁੱਟ ਡਾਊਨ ਨਾ ਕਰੋ। ਹਾਂਜੀ, ਪੰਜਾਬ ਹਮਲਾਵਰਾਂ ਦੇ ਰਸਤੇ ਵਿੱਚੋਂ ਲੰਘ ਕੇ ਲੋਕ ਅੱਗੇ ਜਾਂਦੇ ਸੀ। ਹਾਂਜੀ ਹਾਂਜੀ, ਜਦੋਂ ਜਦੋਂ ਇਹਨਾਂ ਨੇ ਠੱਲ ਪਾਈ ਹੈ, ਹੋਰਾਂ ਲੋਕਾਂ ਨੇ ਵੀ ਕੀਤੀ ਹੈ, ਪਰ ਮੈਂ ਇਹ ਕਹਿਣਾ ਵੀ ਇੱਕ ਸਟੇਟ ਨੂੰ ਦੂਜੀ ਦੇ ਅਗੇਂਸਟ ਪਿੱਚ ਕਰਨ ਦਾ ਕੋਈ ਫਾਇਦਾ ਨਹੀਂ ਜੀ। ਬਿਲਕੁਲ, ਕਈ ਵਾਰੀ ਉਹ ਦੂਜਾ ਕੰਮ ਕਰ ਦਿੰਦੇ ਆ। ਪਾਣੀਆਂ ਦੀ ਕੱਲ ਖਬਰ ਆਈ ਸੀ, ਹਾਂਜੀ, ਉਹ ਜੀ ਬੀਬੀਐਮਬੀ, ਇਹ ਆ ਪੰਜਾਬ ਦਾ ਜਿਹੜਾ ਪਾਣੀ ਹੈ ਇਹ ਹੋਰਾਂ ਦਾ ਵੀ ਹੱਕ ਹੈਗਾ। ਕੋਈ ਕਹਿੰਦਾ ਇਹ ਰਿਪੇਰੀਅਨ ਲਾ ਚੋਣ ਆਉਂਦੇ ਹੀ ਨਹੀਂ, ਸਾਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ। ਮਿਹਰਬਾਨੀ ਜੀ ਡਾਕਟਰ ਸਾਹਿਬ, ਸਾਨੂੰ ਹਾਂਜੀ, ਥੈਂਕ ਯੂ, ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਵਿਚਾਰ ਤੁਸੀਂ ਪੇਸ਼ ਕੀਤੇ ਨੇ, ਔਰ ਤੁਹਾਡੇ ਆਪਣੇ ਵਿਚਾਰ ਨੇ, ਬਹੁਤ ਸਾਰੇ ਲੋਕਾਂ ਦਾ ਇਹ ਇਸ ਤਰ੍ਹਾਂ ਦੇ ਵੀ ਸੀਗਾ, ਅਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਹੁਣ ਪੰਜਾਬੀ ਜਿਹੜੇ ਆ ਕੋਈ ਆਵਾਜ਼ ਕਿਉਂ ਨਹੀਂ ਉਠਾਉਂਦੇ, ਸੁਪਰੀਮ ਕੋਰਟ ਦੇ ਦਬਾਅ ਕਿਉਂ ਨਹੀਂ ਪਾਉਂਦੇ, ਕਿ ਸ਼ਹੀਦ ਦਾ ਦਰਜਾ ਕਿਉਂ ਨਹੀਂ ਦਿੱਤਾ। ਡਾਕਟਰ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ। ਪ੍ਰੋਗਰਾਮ ਨੂੰ ਸਮਾਪਤ ਕਰਨ ਤੋਂ ਪਹਿਲਾਂ ਗੀਤ ਜਿਹੜਾ ਬਹੁਤ ਵਧੀਆ ਹੈਗਾ, ਪੰਜਾਬ ਦੀ ਅਸਲੀਅਤ ਬਿਆਨ ਕਰ, ਇਹ ਵੀ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਕਿ ਸਵੇਰੇ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਸਵੇਰੇ ਉੱਠਦੇ ਨੇ ਪਾਠੀ ਸਿੰਘ, ਅਤੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਅਤੇ ਆਪਣਾ ਪਾਠ ਕਰਦੇ ਨੇ, ਪਿੰਡ ਦੇ ਸਪੀਕਰ ਦੇ ਵਿੱਚ ਆਵਾਜ਼ ਆਉਂਦੀ ਸੀ। ਪਰ ਕਈ ਕਈ ਗੁਰੂ ਘਰ ਐਸੇ ਵੀ ਜਿੱਥੇ ਸਪੀਕਰ ਪਾਠੀ ਉੱਠਦੇ ਜ਼ਰੂਰ ਸੀ, ਪਰ ਉੱਠ ਕੇ ਟੇਪ ਰਿਕਾਰਡ ਦੇ ਵਿੱਚ ਕੈਸਟ ਵਸਾ ਕੇ ਅਤੇ ਆਪ ਫੇਸ ਹੋ ਜਾਂਦੇ ਸੀ। ਇਹ ਸਾਰੀਆਂ ਚੀਜ਼ਾਂ ਬਾਰੇ ਜਾਂ ਪਿੰਡਾਂ ਦੀ ਹੋਰ ਕੀ ਹਾਲਤ ਹੈ, ਇਹ ਗੀਤ ਦੇਖੋ, ਅਤੇ ਗੀਤ ਤੋਂ ਬਾਅਦ ਫਿਰ ਮੈਨੂੰ ਆਗਿਆ ਦਿਓ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ੍ਹ ਸਨੋਜੇ ਸਵੇਰੇ ਅਤੇ ਸ਼ਾਮੀ ਦੁਪਹਿਰੇ ਸਟੋਕਟਨ ਗੁਰੂ ਘਰ ਦਰਸ਼ਨ ਹੋਣਗੇ ਜੀ, ਅਤੇ ਪਰਸੋਂ ਸਨੋਜੇ ਦਾ ਲਾਈਵ ਸਿੱਧਾ ਪ੍ਰਸਾਰਣ ਤੁਹਾਨੂੰ ਦਿਖਾਵਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਪਤਾ।